ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਰੀਸੈਂਟਲੀ ਕੁਝ ਵੱਡੀ ਹੈਡਲਾਈਨਸ ਸੁਣਨ ਨੂੰ ਮਿਲ ਰਹੀਆਂ ਜੋ ਕਿ ਯੂਨਾਈਟਿਡ ਸਟੇਟਸ ਦੀ ਇਕੋਨਮੀ ਦੇ ਨਾਲ ਜੁੜੀ ਹੋਈਆਂ। ਯੂਨਾਈਟਿਡ ਸਟੇਟਸ ਦੀ ਇਕੋਨਮੀ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਪਲੇ ਕਰਦੀ ਹੈ ਇੱਥੇ ਦੀ ਹਾਊਸਿੰਗ ਮਾਰਕੀਟ। ਆਫ ਕੋਰਸ ਇੰਟਰਸਟ ਰੇਟਸ ਨੂੰ ਲੈ ਕੇ ਫੈਡਰਲ ਰਿਜ਼ਰਵ ਦੀ ਕੁਝ ਰੀਸੈਂਟ ਅਨਾਊਂਸਮੈਂਟ ਕਿਸ ਤਰ੍ਹਾਂ ਇੰਟਰਸਟ ਰੇਟਸ ਨੂੰ ਇਨਕਰੀਜ਼ ਕੀਤਾ ਜਾ ਰਿਹਾ ਹੈ ਉਹਦਾ ਬਹੁਤ ਵੱਡਾ ਇੰਪੈਕਟ ਹੋਇਆ ਹਾਊਸਿੰਗ ਮਾਰਕੀਟ ਤੇ। ਜਿੱਥੇ ਪ੍ਰੀਵੀਅਸਲੀ ਪਿਛਲੇ ਸਾਲ ਤੇ ਇਸ ਸਾਲ ਵੀ ਹਾਊਸਿੰਗ ਡਿਮਾਂਡ ਬਹੁਤ ਵੱਧ ਗਈ ਸੀ ਤੇ ਸਪਲਾਈ ਘੱਟ ਗਈ ਸੀ। ਨਵੇਂ ਹੋਮ ਬਾਇਰਸ ਲਈ ਇਨਫ ਇਨਵੈਂਟੋਰੀ ਨਹੀਂ ਸੀਗੀ ਤੇ ਆਫ ਕੋਰਸ ਆਸਕਿੰਗ ਪ੍ਰਾਈਸ ਤੋਂ ਪ੍ਰੋਪਰਟੀਆਂ ਕਿੰਨੀ ਜ਼ਿਆਦਾ ਐਕਸੈਸਿਵਲੀ ਜ਼ਿਆਦਾ ਲਿਸਟ ਹੋ ਰਹੀਆਂ ਸੀ। 20 25 30 ਹਜ਼ਾਰ ਤੱਕ ਮਾਰਕੀਟ ਵੈਲਿਊ ਤੋਂ ਉੱਤੇ ਪ੍ਰੋਪਰਟੀਜ਼ ਵਿਕ ਰਹੀਆਂ ਸੀ ਤੇ ਹੁਣ ਲੱਗਦਾ ਹੈ ਕਿ ਇੱਕ ਟ੍ਰੈਂਡ ਦੂਜੇ ਪਾਸੇ ਨੂੰ ਤੁਰ ਪਿਆ। ਇਸ ਟ੍ਰੈਂਡ ਨੂੰ ਸਮਝਣ ਲਈ ਖਾਸ ਕਰਕੇ ਕੀ ਯੂਨਾਈਟਿਡ ਸਟੇਟਸ ਇੱਕ ਹਾਊਸਿੰਗ ਬਬਲ ਵੱਲ ਤੁਰ ਰਿਹਾ ਹੈ ਉਹਦੇ ਬਾਰੇ ਅੱਜ ਪ੍ਰੋਗਰਾਮ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ। ਆਫ ਕੋਰਸ ਹਾਊਸਿੰਗ ਬਬਲ ਜਾਂ ਹਾਊਸਿੰਗ ਮਾਰਕੀਟ ਕ੍ਰੈਸ਼ ਜੋ ਲਾਸਟ ਟਾਈਮ ਹੋਇਆ ਸੀ ਕਾਫੀ ਗੰਭੀਰ ਸਿਚੁਏਸ਼ਨ ਬਣੀ ਹੋਈ ਸੀ ਐਂਡ ਐਤਕੀ ਕੁਝ ਸਿਨੈਰੀਓ ਵੱਖਰਾ ਵੀ ਹੈਗਾ ਬਟ ਕੁਝ ਇਸ ਸਿਨੈਰੀਓ ਦੇ ਵਿੱਚ ਫੈਕਟਰਸ ਸਿਮਿਲਰ ਹਨ। ਐਕਸਪਰਟਸ ਕਹਿੰਦੇ ਕਿ 3 ਵੱਡੇ ਫੈਕਟਰਸ ਹੁੰਦੇ ਹੈ ਕਿਸੇ ਵੀ ਹਾਊਸਿੰਗ ਬਬਲ ਦੇ ਵਿੱਚ ਮੌਜੂਦ। ਸਭ ਤੋਂ ਪਹਿਲੇ ਆਫ ਕੋਰਸ ਇੱਕ ਐਕਨੋਮਿਕ ਡਾਊਨਟਰਨ ਕਿ ਇਕੋਨਮੀ ਦਾ ਮਾੜਾ ਹਾਲ ਹੋ ਰਿਹਾ ਹੈ। ਦੂਜੀ ਚੀਜ਼ ਵੱਧਦੇ ਹੋਏ ਇੰਟਰਸਟ ਰੇਟਸ ਜੋ ਕਿ ਜਿਸ ਤਰ੍ਹਾਂ ਤੁਹਾਨੂੰ ਫੈਡਰਲ ਰਿਜ਼ਰਵ ਬਾਰੇ ਦੱਸਿਆ ਹੁਣੇ ਹੀ ਇਹ ਰੇਟਸ ਨਾ ਕਿ ਵਧੇ ਹੈ ਬਟ ਚਾਂਸਸ ਆਰ ਹੋਰ ਵੀ ਵਧਣਗੇ ਆਉਣ ਵਾਲੇ ਸਮੇਂ ਦੇ ਵਿੱਚ। ਐਂਡ ਮੋਸਟ ਇੰਪੋਰਟੈਂਟਲੀ ਘਟਦੀ ਹੋਈ ਡਿਮਾਂਡ। ਅਗਰ ਇੰਟਰਸਟ ਰੇਟਸ ਵੱਧ ਰਹੇ ਆ ਪ੍ਰੋਪਰਟੀਜ਼ ਦੇ ਦੈਨ ਆਫ ਕੋਰਸ ਡਿਮਾਂਡ 'ਤੇ ਫਰਕ ਪਏਗਾ ਐਂਡ ਮਾਰਚ ਮਹੀਨੇ ਦੇ ਵਿੱਚ ਹਾਊਸਿੰਗ ਡਿਮਾਂਡ ਇੱਕਦਮ ਡ੍ਰੌਪ ਹੋਈ, ਬਹੁਤ ਸ਼ਾਰਪਲੀ ਡ੍ਰੌਪ ਹੋਈ। ਸੋ ਇਨ ਸਾਰੀ ਚੀਜ਼ਾਂ ਨੂੰ ਸਮਝਣ ਲਈ ਇਨ ਹੈਡਲਾਈਨਸ ਨੂੰ ਸਮਝਣ ਲਈ ਮੋਸਟ ਇੰਪੋਰਟੈਂਟਲੀ ਅਗਰ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਰੀਅਲ ਏਸਟੇਟ ਦੇ ਵਿੱਚ ਫਸਟ ਟਾਈਮ ਆਪ ਦਾ ਹੋਮ ਬਾਏ ਕਰਨਾ ਜਾਂ ਪ੍ਰੋਪਰਟੀ ਵਿੱਚ ਇਨਵੈਸਟਮੈਂਟ ਪਾਣੀ ਹੈ ਕੀ ਬੈਸਟ ਟਾਈਮ ਹੈਗਾ ਇਸ ਸਾਲ ਤੁਸੀਂ ਉਹ ਇਨਵੈਸਟਮੈਂਟ ਪਾਣੀ ਚਾਹੀਦੀ ਤੁਹਾਨੂੰ ਜਾਂ ਅਗਲੇ ਸਾਲ ਤੱਕ ਵੇਟ ਕਰਨੀ ਚਾਹੀਦੀ। ਇਨ ਸਾਰੀ ਕੰਡੀਸ਼ਨਸ ਨੂੰ ਸਮਝਣ ਲਈ ਨਾ ਕਿ ਸਿਰਫ ਅਸੀਂ ਅੱਜ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਬਸ ਸਾਡੇ ਨਾਲ ਐਕਸਪਰਟ ਜੁੜੇ ਹਨ right here from the great state of New York. Joining us, real estate and housing market expert ਹਰਮਨ ਸਿੰਘ। ਸਭ ਤੋਂ ਪਹਿਲੇ ਹਰਮਨ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰੀ। So good to have you. ਉੱਦਾਂ ਤਾਂ ਹਰਮਨ ਜੀ ਤੁਸੀਂ ਓਮਨੀ ਮੌਰਗੇਜ ਦੇ ਵੱਲੋਂ ਹਮੇਸ਼ਾ ਸਾਡੇ ਨਾਲ ਸ਼ੋਜ਼ ਕਰਦੇ ਹੋ ਬਟ ਅੱਜ ਤੁਸੀਂ ਇੱਕ ਨਿਊਜ਼ ਪੱਖੋਂ ਸਾਡੇ ਨਾਲ ਜੁੜੇ ਹੋ। ਸੋ ਆਮ ਰੀਅਲੀ ਗਲੈਡ ਕਿ ਤੁਹਾਡੀ ਐਕਸਪਰਟ ਇਨਸਾਈਟ ਅਸੀਂ ਇਸ ਮੁੱਦੇ ਉੱਤੇ ਲੈ ਸਕਦੇ ਹਾਂ ਬਿਕਾਜ਼ ਦਿਸ ਇਜ਼ ਅ ਵੈਰੀ ਬਿਗ ਟੌਪਿਕ ਐਂਡ ਸਾਡੀ ਕਮਿਊਨਿਟੀ ਨੂੰ ਖਾਸ ਕਰਕੇ ਬਹੁਤ ਵੱਡੇ ਲੈਵਲ 'ਤੇ ਇੰਪੈਕਟ ਕਰਦਾ ਹੈ। ਤੁਹਾਡੀ ਐਕਸਪਰਟੀਜ਼ ਨਿਊਯਾਰਕ ਦੇ ਵਿੱਚ ਹੈ, ਤੁਸੀਂ ਇੱਥੇ ਕਾਫੀ ਬਾਇੰਗ ਸੈਲਿੰਗ ਮੌਰਗੇਜ ਦਾ ਕੰਮ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹੋ, ਕਿੰਨੇ ਡੈਕੇਡਸ ਤੋਂ ਕਰਦੇ ਆ ਰਹੇ ਹੋ ਬਟ the stuff we're talking about here ਇਹ ਨੇਸ਼ਨ ਵਾਈਡ ਅਪਲਾਈ ਹੁੰਦਾ ਹੈ ਖਾਸ ਕਰਕੇ ਜਦੋਂ ਅਸੀਂ ਹਾਊਸਿੰਗ ਬਬਲ ਦੀ ਗੱਲ ਕਰਦੇ ਹਾਂ ਐਂਡ ਦੈਟ ਇਜ਼ ਦ ਕੁਐਸਚਨ ਦੈਟ ਸਾਰੇ ਐਕਸਪਰਟਸ ਇਸ ਵੇਲੇ ਡਿਬੇਟ ਕਰ ਰਹੇ ਹੈ। ਆਈਡ ਲਵ ਟੂ ਹੀਅਰ ਯੋਰ ਓਪੀਨੀਅਨ ਔਨ ਦਿਸ। ਹਰਮਨ ਜੀ ਤੁਹਾਨੂੰ ਲੱਗਦਾ ਹੈ ਕਿ ਯੂਨਾਈਟਿਡ ਸਟੇਟਸ ਦੇ ਵਿੱਚ ਅਸੀਂ ਇੱਕ ਹਾਊਸਿੰਗ ਬਬਲ ਵੱਲ ਤੁਰ ਰਹੇ ਹਾਂ? ਦੇਖੋ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ ਵਾਂਸ ਅਗੇਨ। ਮੈਂ ਅੱਜ ਤੁਹਾਡੇ ਪ੍ਰੋਗਰਾਮ ਤੇ ਗੁੱਡ ਟੂ ਹੈਵ ਯੂ ਔਨ ਦ ਪ੍ਰੋਗਰਾਮ ਵਿਦ ਜਸ ਪੰਜਾਬੀ ਟੂ ਬ੍ਰਿੰਗ ਤੁਹਾਨੂੰ ਸਾਰਿਆਂ ਵਾਸਤੇ ਅਸੀਂ ਰੀਅਲ ਏਸਟੇਟ ਦੀ ਇਨਫੋਰਮੇਸ਼ਨ ਲੈ ਕੇ ਜੋ ਕੀ ਹੋ ਰਿਹਾ ਹੈ। ਪੈਨਿਕ ਮੋਡ ਚੱਲ ਰਿਹਾ ਮਾਰਕੀਟ ਦੇ ਵਿੱਚ, ਹਰ ਬੰਦਾ ਕੰਸਰਨ ਹੈ ਕਿ ਕਰ ਲੈਣਾ ਹੈ। ਜੋ ਕਰੰਟ ਸਿਚੁਏਸ਼ਨ ਜੋ ਹੈਗੀ ਹੈ ਜੋ ਸਾਡੇ ਏਰੀਆਜ਼ ਦੇ ਵਿੱਚ ਹਜੇ ਵੀ ਇਨਫੈਕਟ ਮੇਰੀ ਉਹਨੇ ਗੱਲ ਹੋ ਰਹੀ ਸੀ ਸਾਡੇ ਕਲਾਇੰਟ ਸੀ ਉਹ ਡੈਲਸ ਰਿਮੂਵ ਕਰ ਗਏ ਨੇ। ਉੱਥੇ ਕਹਿ ਰਹੇ ਸੀ ਕਿ ਉੱਥੇ ਵੀ ਸੇਮ ਚੀਜ਼ ਪਲਾਨੋ ਟੈਕਸਸ ਦੇ ਵਿੱਚ 680 ਦਾ ਘਰ ਬਾਏ ਕੀਤਾ ਉਹਨਾਂ ਸੋਚਿਆ ਸੀ ਕਿ ਇੱਥੇ 687 ਦਾ ਘਰ ਨਹੀਂ ਮਿਲ ਰਿਹਾ ਉੱਥੇ ਮਿਲ ਜਾਏਗਾ। ਉੱਥੇ ਗਏ ਉੱਥੇ ਵੀ ਸੇਮ ਸਿਚੁਏਸ਼ਨ ਹੈ, ਪ੍ਰਾਈਸਿਸ ਆਰ ਗੋਇੰਗ ਅਬਵ ਦ ਆਸਕਿੰਗ ਪ੍ਰਾਈਸ। ਸੋ ਇਟ ਇਜ਼ ਏ ਕੰਸਰਨ ਕਿ ਇੰਟਰਸਟ ਰੇਟ ਵਧ ਰਹੇ ਨੇ ਸੇਮ ਟਾਈਮ ਜੋ ਡਿਮਾਂਡ ਜਿਹੜੀ ਹੈ ਔਰ ਸਪਲਾਈ ਜੋ ਹੈਗੀ ਹੈ ਜੋ ਮਾਰਕੀਟ 'ਚ ਹਜੇ ਵੀ ਸ਼ਾਰਟੇਜ ਹੈ। ਸੋ ਹਜੇ ਵੀ ਜਿਹੜੇ ਬਾਇਰਸ ਨੇ ਪੇਇੰਗ ਓਵਰ ਦਾ ਆਸਕਿੰਗ ਪ੍ਰਾਈਸ ਵਿਚ ਇਜ਼ ਵੈਰੀ ਸਟ੍ਰੇਂਜ। ਜਿਵੇਂ ਚੱਲ ਰਿਹਾ ਹੈ ਕਿ ਅਸੀਂ ਸੋਚਿਆ ਸੀਗਾ ਕਿ ਵੀ ਮਾਰਕੀਟ 'ਚ ਥੋੜ੍ਹੀ ਜਦੋਂ ਰੇਟ ਵਧਣਗੇ ਮਾਰਕੀਟ ਥੋੜ੍ਹੀ ਸਲੋ ਹੋਏਗੀ। ਐਕਸਪੈਕਟਡ ਹੁੰਦਾ ਕਿ ਜਦੋਂ ਰੇਟ ਵਧਦੇ ਨੇ ਮਾਰਕੀਟ ਸਲੋ ਹੋ ਜਾਂਦੀ ਹੈ ਮਗਰ ਕਰੰਟਲੀ ਹਜੇ ਉਹ ਚੀਜ਼ ਨਹੀਂ ਹੈ। ਹਜੇ ਵੀ ਮਾਰਕੀਟ ਦੇ ਵਿੱਚ ਘਰ ਲੈਣ ਜਾਓ ਘਰ ਨਹੀਂ ਮਿਲਦੇ ਪਏ, ਮਿਲਦੇ ਪਏ ਨੇ ਅਬਵ ਆਸਕਿੰਗ ਪ੍ਰਾਈਸ ਮਿਲਦੇ ਪਏ ਨੇ and they ask you to remove the appraisal contingency कि कल appraisal घट आएगी ਤਾਂ ਵੀ ਤੁਸੀਂ buy ਕਰੋਗੇ and buyers are signing. It's a very strange environment but overall ਜੋ ਹੈ sentiments ਜੋ ਹੈਗੇ ਨੇ ਕਿ ਰੇਟ ਵਧ ਰਹੇ ਨੇ market should slow down. We are hoping ਕਿ ਵੀ market look like market ਦੇ ਵਿੱਚ ਚੱਲ ਰਹੀ ਹੈ
it's going to keep on going for this year. Next year it might slow down a little bit, but we sure नहीं है कि there's a buyers. And secondly, जो stimulus package आया सी government दे, ਉਹਦੇ ਵਿੱਚ ਇੰਨੇ ਪੈਸੇ ਸਭ ਨੂੰ ਮਿਲੇ, business ਵਿੱਚ help ਮਿਲੀ, ਲੋਕਾਂ ਦੇ business ਜਿਹੜੇ slow ਸੀਗੇ ਉਹ ਚੱਲਦੇ ਪਏ ਨੇ because a lot of grants ਮਿਲ ਗਈਆਂ, SBA loan ਮਿਲ ਗਏ, ਉਹਦੇ ਕਰਕੇ ਉਹਨਾਂ ਦੀ income stream ਘਟਿਆ ਨਹੀਂ. Income stream ਚੱਲਣ ਨਾਲ there are more buyers in the market ਜਿਨ੍ਹਾਂ ਨੂੰ ਆਪਣੀ business ਦੀ strength ਤੇ ਉਹ ਪੈਸੇ ਆਪਣੇ business ਤੋਂ income ਆ ਰਹੀ ਹੈ, they making mind to buy the house. So it's a very difficult environment. Rate ऊपर होने, market slow होनी चाहिए, नहीं हो रही slow, demand बड़ी ज़्यादा है, inventory घाटा है, benefit मिले ने, grants मिल गए ने, business से जो business की grant में business चल रहे हैं, business तो profits आ रहे हैं, profits of public is buying houses. जी. So it's a engine है, it's a very strange engine चल रहा है, but it is going very strong. जी. अजय market जितनी भी demand चलती भी है, you know, so this I don't see this year कि थोड़ी demand को कटेगी करा दी. Maybe आज just example Dallas Texas ਦਾ ਸਾਡੇ plan ਹੋ ਤਾਂ ਸਾਡੇ client ਗਏ ਨੇ, they see the same thing there ਜੋ ਇੱਥੇ ਨਿਊਯਾਰਕ ਚ ਹੋ ਰਿਹਾ. Wow. Harman ji, but I have to wonder, right? ਇੱਥੇ ਸਵਾਲ ਇਹ ਜ਼ਰੂਰ ਉੱਠਦਾ ਹੈ ਕਿ ਇਸ ਵੇਲੇ interest rates ਨੂੰ ਮਾੜਾ ਜਿਹਾ raise ਕੀਤਾ ਗਿਆ ਹੈ. It is the first of many interest rate hikes ਜੋ ਕਿ Federal Reserve Chairman Jerome Powell ਨੇ announce ਕੀਤੀਆਂ ਕਿ ਇਸ ਸਾਲ ਹੋਣਗੀਆਂ. You know, ਜੋ demand properties ਦੀ ਸੀਗੀ, that was tied into ਕਿ ਲੋਕਾਂ ਦੇ ਜੇਬ ਵਿੱਚ extra ਪੈਸੇ ਸੀ, and the situation around the pandemic ਕਿ ਲੋਕੀ ਸ਼ਹਿਰਾਂ ਤੋਂ ਜ਼ਿਆਦਾ move out ਹੋ ਰਹੇ ਸੀ, they were looking to move into suburban homes and buy properties. But how should we feel about the fact that agar interest rates ਹੋਰ ਵੱਧਦੇ ਹੈ and property values market price ਤੋਂ ਕਿੰਨੀ ਜ਼ਿਆਦਾ higher value ਤੇ ਵਿਕ ਰਹੀਆਂ, at some point we're going to get to the point that people just cannot afford it. ਤੁਸੀਂ ਕਹਿ ਰਹੇ ਹੋ ਕਿ ਇਹ ਮੁਕਾਮ ਅਗਲੇ ਸਾਲ ਤੱਕ ਨਹੀਂ ਆਏਗਾ. If the interest rates continue to rise and ਇਸ ਸਾਲ ਹੀ ਉਹ raise ਇੰਨੇ ਹੋ ਜਾਂਦੇ, is there any chance ਕਿ ਇਹ scenario ਅਸੀਂ ਇਸੇ ਸਾਲ ਵੀ ਵੇਖ ਸਕਦੇ ਹਾਂ? देखो मैनू काम करते इज ऑलमोस्ट 3 decades हो गए रियल एस्टेट करते ते मॉर्गेज करते आए जी. जो मेरी लाइफ टाइम इस बिजनेस से रही है, साडा एवरेज इंटरेस्ट रेट रहे ने बिटवीन 4 to 4.75 ऑल दोज इयर्स रन कीता सी. ए एक टाइम सीगा जदों इंटरेस्ट रेट वेंट डाउन अंडर 3%, क्रिएटेड मोर बायर्स, और मोर बायर्स एंड देयर वाज रश हो गया मार्केट दे विच. राइट नाउ द रेट्स गॉन अप टू अराउंड 4.5 जो इनकम चेक है ने, नो इनकम चेक हैज गॉन अप ट्रेमेंडसली ऊपर चले गए ने. ਉਹਦਾ फैक्टर है ने क्योंकि ग्लोबल वॉर चलती पई ਜਿਹੜੀ ਉਹਦੇ ਵਿੱਚ वॉर करके ग्लोबल इकोनॉमी करके मनी सप्लाई शॉर्टेज करके, सो ਉਹਦੇ ਕਰਕੇ ਜਿਹੜੀ नो इनकम मार्केट ਜਿਹੜੀ ਹੈ रेट्स काफी ऊपर चले गए. बट इफ यू गो बैक टू द इनकम चेक, दे आर इन रेंज ऑफ 4.5 जो 3 ਸੀਗੇ, 3 ਤੋਂ ਅੰਡਰ ਸੀਗੇ, they gone up to, but that was a market all those years ਸਾਡੇ ਕੋਲ ਸੀਗੀ ਮਾਰਕੀਟ. ਜਦੋਂ ਅਸੀਂ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹਾਂ, ਸਾਡੇ ਕੋਲ ਕੋਈ ਲੋਨ ਲੈਣਾ ਆਉਂਦਾ ਸੀ, ਅਸੀਂ ਕਿੰਨਾ ਰੇਟ ਚੱਲ ਰਿਹਾ ਜੀ 4.25 4.5. So ਇਸ time rate is not going to be factor because ਜਦੋਂ ਇੱਕ ਵਾਰੀ ਮਾਈਂਡਸੈਟ ਹੋ ਗਿਆ, ਜਿਨ੍ਹਾਂ ਨੇ ਘਰ ਲੱਭਣਾ ਸ਼ੁਰੂ ਕੀਤਾ ਸੀ ਜਦੋਂ ਇੰਟਰਸਟ ਰੇਟ 3% ਸੀਗੇ, ਉਹਨਾਂ ਨੂੰ ਪਿੰਚ ਹੋ ਰਿਹਾ ਕਿ ਵੀ ਰੇਟ ਤੁਹਾਡੇ 4.25 4.5 ਪਹੁੰਚ ਗਏ ਨੇ. ਜਿਨ੍ਹਾਂ ਨੇ ਮਾਰਕੀਟ ਹੁਣ ਦੇਖਣੀ ਸ਼ੁਰੂ ਕੀਤੀ ਹੈ, ਜੋ ਅਸੀਂ ਪਿਛਲੇ 25-30 ਸਾਲ ਤੋਂ ਦੇਖਦੇ, ਲੋਕ ਜਦੋਂ ਘਰੋਂ ਨਿਕਲਦੇ ਘਰ ਲੈਣ ਵਾਸਤੇ ਸਾਨੂੰ ਕਾਲ ਕਰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਹੀ ਕੋਟ ਕਰਦੇ ਸੀ ਵੀ 4.25 ਜਾਂ 4.5 ਰੇਟ ਚੱਲ ਰਿਹਾ ਹੈ. ਉਹੋ ਜਿਹੇ ਬਾਇਰ ਵਿਦ ਮਾਈਂਡਸੈਟ ਨਾਲ ਦੇ ਵਿਲ ਕਮ ਬੈਕ ਇਨ ਦ ਮਾਰਕੀਟ ਅਗੇਨ, क्योंकि वो एक अफोर्डेबिलिटी सीगी ऑल दोज ईयर 25 years 30 years मैं काम कर रहा हूं. So rates were there. So I think that factor will come up कि लोगों का माइंडसेट हो जाएगा भी रेट इस टाइम 4.25 चल रहा है, 4.5 चल रहा है, साड़ी पेमेंट पहले बढ़नी सी 3500 होने वाली है 3800. So that mindset will overlap the थोड़ा जो होएगा fear. जी. क्योंकि जिन्होंने कर लेना है, जिन्होंने अपना कोविड के चक्कर जो मूव करना चाहते हैं, जो अपने बच्चों वास्ते एजुकेशन वास्ते मूव करना चाहते हैं, they will move. They're going to move no matter what. हाँ, they will move. वो अपना budget adjust करवाएंगे. साढ़े को families आंदियां ने, जड़ियां साढ़ियां American families ने, they live on a budget. वो अपना budget manage कर रही हैं जी. ऐसी car payment जड़ी है, car ऐसी पहले ले car लाभ रही थी $600 a month. Now we'll take the car जड़ी 300 350 की payment होएगी. So they budgeting themselves, but they decide to move. They are moving. They interest rate, the fear factor जड़ा सीगा, that factor fear will go away in this year sometime. Next year जो तुसी market को buyer आएगा, ਉਹ ਸੁਣੇਗਾ ਵੀ ਰੇਟ ਕੀ ਸੀਗਾ ਅੱਜ ਤੋਂ 15 ਸਾਲ ਪਹਿਲੇ ਸਾਡੇ ਅੰਕਲ ਨੇ ਕਰ ਲਿਆ ਸੀ, ਸਾਡੇ ਕਿਸੇ ਕਜ਼ਨ ਨੇ ਕਰ ਲਿਆ ਸੀ, ਉਹਦਾ ਰੇਟ 4.25 4.5 ਸੀਗਾ ਤੇ ਸਾਨੂੰ ਵੀ ਉਹੀ ਮਿਲ ਰਿਹਾ. ਸੋ that 3% window ਸੀਗੀ, that window is not going to create a fear to market to collapse. ਜੀ ਜਿਹੜੇ no income check loan ਨੇ, government is raising the rates, but government is raising the rates, it's going to not going to one point
it's not going to affect the mortgage market. The mortgage market is based on the bond market, not on the government. That's a short-term lending on the जो government raise करती है. थोड़ा बहुत impact देगा, not much की ये rate अगर 3 बार ज़्यादा आएंगे तो साढ़ा rate 6% हो जाएगा. That will not happen. क्योंकि over that rate is short-term means commercial mortgages, ਤੁਹਾਡੇ car loan, student loan, all loan there will be any short-term lending will get affected. Long-term lending ਜਿਹੜੀ banks ਦੀ ਜਿਹੜੀ mortgage ਦੀ ਹੈਗੀਆਂ ਨੇ 25-30 year mortgage. They are based on the bond market, and bond market is the overall economy of the world. They go by. So that will some point will stop going up. Maybe 5 तक जाएगा, 5 तक पहुंच गए कई सब फिर ਤੁਹਾਡਾ credit score low है, ਤੁਸੀਂ already 5 ਤੇ ਹੈਗੇ ਹੋ. अगर ਤੁਹਾਡਾ credit score बहुत अच्छा है, one family buy कर रहे हो, you can go up to 4.5. So that factor is going to keep on playing based on how the your credit is, how your qualification is. ਤੇ ਉਸ ਕਰਕੇ government will raise it. Will impact a little bit, but at some point it's not much impact होएगा. Rate तुसी expect करो कि 4.25, 4.5, 4.75 और 5% तक rate थोड़े जाएंगे. It's really good to know जो तुसी ये फर्क साडे लिए आइडेंटिफाई किया है इंटरेस्ट रेट किस तरह अफेक्ट करते हैं हाउसिंग मार्केट नू ते तुहाडे मॉर्गेज नू. इट्स गुड टू नो दैट बिकॉज आई थिंक जो आम पब्लिक न्यूज़ हेडलाइंस वेखदी है और दे टर्न ऑन देयर टीवी एंड दे वॉच सम पंडिट्स टॉकिंग अबाउट दिस, उन्हें लगता है कि हाय ओ माय गॉड इंटरेस्ट रेट्स वध रहे हैं, हुण अगर असी प्रॉपर्टी लैनी सी सानू इहदा बहुत माड़ा इंपैक्ट होना, असी ना ही लईए. But that's not entirely true. So I want to talk a little bit more about कि okay अगर लोकी इस जानकारी दे नाल उन्होंने मन बना लिया कि असी प्रॉपर्टी लैनी है, हुण सिर्फ टाइमिंग दी क्वेश्चन आ जाता है. इस टाइमिंग बारे मैं तुहाडे नाल थोड़ी डिस्कशन करना चाहती. एक ब्रेक का इत्थे समा हो गया. हरमन जी प्लीज़ डोंट गो एनीवेयर. व्यूअर्स तुसीं भी इस तरह साडे नाल जुड़े रहो. प्रॉपर्टी दे विच इन्वेस्टमेंट करन दा बेस्ट टाइम कदों होना, इस साल या अगले साल, इहदे बारे गल करांगे ब्रेक तो उस पार. ब्रेक तो बाद साਰਿਆਂ ਨੂੰ स्वागत है. तुसीं वेख रहे हो प्रोग्राम अज दा मुद्दा. हाउसिंग मार्केट दे विच काफ़ी तरथली मची हुई है. सारे एक्सपर्ट्स भी ये वेख रहे हैं कि किस डायरैक्शन विच मार्केट जाएगी बिकॉज कुछ हिस्टोरिकल डिवेलपमेंट्स हुई हैं. कोविड ने किस तरह इकोनॉमी नूं हिलाया, कोविड दा रिस्पॉन्स खास करके यूनाइटेड स्टेट्स दे विच किन्ना पैसा इत्थे दे इकोनॉमी ते इत्थे दे परिवारां दे जेब विच पा के जो हाउसिंग मार्केट दी स्थिति बनी हुई है उन्होंने ऊपर थले करता. बट इट्स नॉट नैसेसरली अ बैड थिंग. ये माड़ी चीज़ नहीं हैगी. इनफैक्ट ये भी अगर तुसी समझदारी दे नाल आप दी इन्वेस्टमेंट पाओ, एक तुहानू वधिया बारगेन, एक वधिया इन्वेस्टमेंट प्रॉपर्टी मिल सकती है. उहदे बारे भी डिस्कस करांगे. टाइमिंग खास करके बारे डिस्कस करांगे. ते साडे नाल जुड़े हैं हाउसिंग एंड मॉर्गेज एक्सपर्ट हरमन सिंह. हरमन जी एक बार फिर प्रोग्राम दे विच तुहानू स्वागत करते हैं फ्रॉम ओमनी मॉर्गेज. उदां तां ओमनी मॉर्गेज दे नाल साडी खास करके इत्थे न्यूयॉर्क दी कम्यूनिटी वाकिफ हैं. तुसी किन्ने डेकेड्स तो कम्यूनिटी दी सेवा कर रहे हो. But it's good to have you on as a housing market expert today. जिथे इन्नी खबरां सुनन नू मिल रही हैं housing market नू लैके. We talked a little bit about the housing bubble, right? And भावें कुछ conditions housing bubble ਲਈ शायद develop हो रही हैं. ਤੁਹਾਡੇ ਰਾਏ ਇਹੀ ਹੈ ਕਿ ਇਸ ਵੇਲੇ ਸਾਨੂੰ ਜ਼ਿਆਦਾ ਚਿੰਤਕ ਹੋਣ ਦੀ ਲੋੜ ਨਹੀਂ ਹੈ. To just wait and watch, right? ਹਰਮਨ ਜੀ ਕੁਛ ਐਕਸਪਰਟਸ ਇਹ ਵੀ ਕਹਿ ਰਹੇ ਹੈ ਕਿ ਰਿਸੈਸ਼ਨ ਹੋ ਸਕਦਾ यूनाइटेड स्टेट्स ਦੇ ਵਿੱਚ ਇੱਕ ਵਾਰੀ ਫਿਰ. ਲੋਕਾਂ ਨੂੰ ਜਿਨ੍ਹਾਂ ਨੂੰ 2007-8 ਦਾ ਰਿਸੈਸ਼ਨ ਚੇਤਾ ਹੈ ਉਹਨਾਂ ਨੂੰ ਪਤਾ ਹੈ ਕਿ ਰਿਸੈਸ਼ਨ ਦੇ ਵਿੱਚ ਖਾਸ ਕਰਕੇ ਕਿ ਪ੍ਰਾਈਸਿਸ ਡਿੱਗਦੇ ਬਹੁਤ ਸ਼ਾਰਪਲੀ ਹਨ. अगर रिसैशन आंदा है इनू लैके सानू किन चीज़ां दे बारे जानकारी होनी चाहिए है. खास करके वो लोग जो शायद सोच रहे कि जिस तरह तुसीं पहले कहा असी तो प्रॉपर्टी लैनी है, राइट? अज नहीं तो कल सही वो आप दी बेल्ट टाइट करके अगर थोड़ा जा उन्होंने ज़्यादा देना पे दे सकते हैं. बट उन्होंने माइंड बना लिया सिर्फ टाइमिंग की गल हुण आंदी है. फर्स्ट ऑफ ऑल तुहाडे एक मार्केट एक्सपर्ट होने के नाते रिसैशन बारे की राय है एंड देन हाउ विल दैट अफेक्ट द टाइमिंग अगर कोई प्रॉपर्टी लेना चाहता है? देखो रिसैशन का तो रूमर बड़ी बार चलता वे समटाइम्स पैस कर जाता है कि अमेरिकन मॉनेटरी सिस्टम जो है मनी सप्लाई सिस्टम जो गवर्नमेंट रन करती है दे आर वेरी स्मार्टेस्ट इन द वर्ल्ड. ਤੇ ਉਹ ਜਦੋਂ ਕੋਵਿਡ ਦੇ ਟਾਈਮ ਤੇ ਪ੍ਰੋਬਲਮ ਆਈ ਬੜਾ ਪੈਸਾ ਲੋਕਾਂ ਨੂੰ ਦੇਤਾ ਗਿਵ ਦ ਮਨੀ ਟੂ ਪੀਪਲ. ਚਲੋ ਸਭ ਨੂੰ ਔਖਾ ਟਾਈਮ ਨਿਕਲ ਗਿਆ, ਘਰ ਬੈਠੇ ਸੀਗੇ, ਅਨਪਲਾਇਮੈਂਟ ਮਿਲ ਗਈ, ਬਿਜ਼ਨਸਿਸ ਨੂੰ ਮਨੀ ਮਿਲ ਗਈ, SBI ਲੋਨ ਮਿਲ ਗਏ, EIDL ਲੋਨ ਮਿਲ ਗਏ.
So government try to play a very smart role कि भाई ये recession ना आवे. But recession अगर आंदा है ਇਹਦੇ ਵਿੱਚ ਕੀ ਹੈ ਕਿ ਵੀ देखो it's a hard working people like ਜਿਵੇਂ ਸਾਡੀ community ਹੈ. ਅਸੀਂ ਲੋਕ ਹਾਰਡ ਵਰਕ ਵਿੱਚ ਬਿਲੀਵ ਕਰਦੇ ਹਾਂ ਔਰ ਸਾਡੇ ਹਾਰਡ ਵਰਕ ਦੇ ਵਿੱਚ ਇਸ ਕਰਕੇ ਸਾਨੂੰ ਇੱਕ ਅਸੀਂ ਮੈਟਰ ਨਹੀਂ ਕਰਦਾ ਕਿ ਵੀ ਰਿਸੈਸ਼ਨ ਵਿੱਚ ਮੈਨੂੰ ਜੌਬ ਨਹੀਂ ਮਿਲੇਗੀ ਇਹ ਨਹੀਂ ਮਿਲੇਗੀ देयर इज ਆਲਵੇਜ਼ ਸਾਡੀ ਕਮਿਊਨਿਟੀ ਬੜੀ ਐਂਟਰਪ੍ਰੈਨਿਓਰ ਕਮਿਊਨਿਟੀ ਹੈ ਦੇ ਆਲਵੇਜ਼ ਫਾਈਂਡ ਅ ਵੇ ਕਿ ਅਸੀਂ ਕਿਵੇਂ ਕੰਮ ਕਰੀਏ ਕਿਵੇਂ ਪੈਸੇ ਕਮਾ ਲਈਏ ਤੇ ਅਗਰ ਇੱਕ ਚੀਜ਼ ਨਹੀਂ ਚੱਲਦੀ ਦੂਜੀ ਟਰਾਈ ਕਰ ਲੈਣਗੇ ਤੇ ਬਟ ਦੇ ਵਿਲ ਮੇਕ ਸ਼ੋਰ ਕਿ ਦੇ ਆਰ ਪੇਇੰਗ ਦ ਬਿਲਸ ਜਦੋਂ ਲਾਸਟ ਟਾਈਮ 7-8 ਦੇ ਵਿੱਚ ਜਦੋਂ ਮਾਰਕੀਟ ਕ੍ਰੈਸ਼ ਹੋਈ ਸੀ ਸਾਡੀ community was probably the lowest number defaulter versus other communities. ਤੇ ਇਸ ਕਰਕੇ ਸਾਡੀ community they try to make the best out of it ਕਿ ਵੀ ਅਸੀਂ ਹੋਇਆ ਤੰਗੀ ਆਈਏ let's put it together plan ਕਰੀਏ plan ਨੂੰ ਕਿਵੇਂ ਅਸੀਂ handle ਕਰੀਏ so recession would America ਚ possibly ਆ ਸਕਦਾ ਵੇ yes ਆ ਸਕਦਾ but it can affect ਸਾਡੀ community ਨੂੰ maybe not. ਤੇ ਇਸ ਕਰਕੇ ਦੂਜੀ ਜਦੋਂ come back to it ਕਿ ਅਗਰ ਅਸੀਂ ਕਰ ਲੈਣਾ ਹੈਗਾ ਵੇ ਅਸੀਂ ਘਰ ਬਾਏ ਕਰਦੇ ਹਾਂ ਪਲੈਨਿੰਗ ਨਾਲ ਕਿ ਅਸੀਂ ਮੂਵ ਕਰਨਾ ਹੈ ਤੇ ਇਹ ਕਰਨਾ ਹੈ ਅਸੀਂ ਬੱਚਿਆਂ ਨੂੰ ਸਕੂਲ ਸ਼ਿਫਟ ਕਰਨਾ ਹੈ ਬੱਚੇ ਕਿ ਬੱਚੇ ਡਿਫਰੈਂਟ ਸਕੂਲ ਡਿਸਟ੍ਰਿਕਟ ਜਾਣ ਜਾਂ ਛੋਟਾ ਘਰ ਹੈ ਵੱਡਾ ਲੈਣਾ ਚਾਹੁੰਦੇ ਨੇ ਜਾਂ ਤੁਸੀਂ ਰੈਂਟ ਕਰ ਰਹੇ ਹੋ ਅਪਾਰਟਮੈਂਟ ਤੋਂ ਘਰ ਲੈਣਾ ਚਾਹੁੰਦੇ ਨੇ ਦੋਸ ਕਾਈਂਡ ਆਫ ਡਿਸੀਜਨ ਮੇਡ ਬੇਸਡ ਔਨ ਕਿ ਵੀ ਅਸੀਂ ਇਹ ਚੀਜ਼ ਕਰਨੀ ਹੈ ਐਂਡ ਦੈਨ ਵੀ ਪਲਾਨ ਟੂ ਇਟ ਅਸੀਂ ਪਲਾਨ ਕਰਦੇ ਹਾਂ ਇੰਨੇ ਪੈਸੇ ਅਸੀਂ ਜੋੜਾਂਗੇ ਇੰਨੇ ਪੈਸੇ ਡਾਊਨ ਦੇਵਾਂਗੇ ਇਹ ਕਰਾਂਗੇ ਵੀ ਡੂ ਦ ਪਲੈਨਿੰਗ ਸੋ ਇਟ ਇਜ਼ ਕੰਸਰਨ ਰਿਸੈਸ਼ਨ ਦੇ ਨਾਲ ਪ੍ਰਾਈਸਿਸ ਸ਼ਾਰਪਲੀ ਡਿਕਲਾਈਨ ਹੁੰਦੀਆਂ ਨੇ which अगर recession आएगा then is it but what government is trying to see कि भाई किसी तरीके से recession का period जरा कर दिए they are planning कि ਅਸੀਂ ਹੋਰ ਕੋਈ ਕਦਾ ਪ੍ਰੋਗਰਾਮ ਲੈ ਕੇ ਆਣਗੇ ਗ੍ਰਾਂਟ ਪ੍ਰੋਗਰਾਮ ਲੈ ਕੇ ਆਣਗੇ ਜਿਹਦੇ ਨਾਲ they will help the community help the people ਕਿ ਵੀ ਤੁਸੀਂ ਤੁਹਾਨੂੰ ਤੰਗੀ ਆ ਰਹੀ ਹੈ will help you out some kind of small business loan ਜਾਂ small grants ਆਣੀ ਸ਼ੁਰੂ ਹੋਣਗੀਆਂ this is what we hearing ਕਿ ਆਏਗੀ ਜਿਹਦੇ ਨਾਲ ਥੋੜਾ ਔਖਾ ਟਾਈਮ ਜਿਹੜਾ ਸ਼ਾਇਦ ਜਿਹੜਾ ਨੈਕਸਟ ਈਅਰ ਨਿਕਲ ਜਾਏਗਾ and they expecting ਕਿ 2024 ਜਿਹੜਾ will be a back to good year starting ਕਿਉਂਕਿ ਇਨਫਲੇਸ਼ਨ ਬੜੀ ਹਾਈ ਹੈ मैं आर्टिकल पढ़ रहा था कि इन्फ्लेशन नेक्स्ट ईयर दे ट्राइंग टू ब्रिंग इट डाउन टू 3% which is a healthy number right now it's going almost 7.9 8.2 this is चला गया I think but they're trying to bring it down to under 3% or close to 3% and अगर आ गई reason for raising interest rate in health right now ਅਸੀਂ जो देखते हैं people have money people are paying bills spend कर रहे हैं inflation high है while inflation is high and they're trying to control interest rate ਵਧਾਉਣ ਨਾਲ ਸਾਡੀ ਹਾਊਸਿੰਗ ਮਾਰਕੀਟ ਸਲੋ ਨਹੀਂ ਹੋਈ ਅਗਰ 6-8 ਮਹੀਨੇ ਚ ਰਿਵਰਸ ਟ੍ਰੈਂਡ ਹੋ ਗਿਆ ਇਨਫਲੇਸ਼ਨ ਦਾ ਸਟਾਰਟ ਕਮਿੰਗ ਡਾਊਨ economy will start kicking again so I think we are going up a little bit and it's going to come down sharp and then it's going to go back up again so I think that we are in definitely this panic mode ਹੈਗਾ ਵੇ but panic mode will pass in a very short time of window It's very interesting ਹਰਮਨਜੀਤ ਤੁਸੀਂ ਜੋ ਇਨਫਲੇਸ਼ਨ ਬਾਰੇ ਦੱਸ ਰਹੇ ਹੋ ਮੈਂ ਇੱਕ ਪੋਲ ਦੇ ਨੰਬਰਸ ਵੇਖ ਰਹੀ ਸੀ ਜਿਹਦੇ ਵਿੱਚ ਆਫ ਕੋਰਸ ਫਰਮ ਅ ਪੋਲੀਟੀਕਲ ਐਂਗਲ ਇਹ ਸਾਨੂੰ ਦੱਸਦਾ ਹੈ ਕਿ 1 out of 3 ਅਮਰੀਕਨਸ ਇਹ ਮਹਿਸੂਸ ਕਰਦੇ ਕਿ ਇਨਫਲੇਸ਼ਨ ਮਹਿੰਗਾਈ ਸਭ ਤੋਂ ਵੱਡੀ ਉਹਨਾਂ ਦੇ ਲਈ ਪ੍ਰੋਬਲਮ ਹੈ ਸੇਮ ਹੀ ਪੋਲ ਦੇ ਵਿੱਚ ਸਿਰਫ 9% ਲੋਕਾਂ ਨੂੰ ਲੱਗਿਆ ਕਿ ਪ੍ਰੈਜ਼ੀਡੈਂਟ ਬਾਈਡਨ ਇਨਫਲੇਸ਼ਨ ਬਾਰੇ ਇਨਫ ਕਰ ਰਹੇ ਜਾਂ ਉਹਨਾਂ ਦਾ ਫੋਕਸ ਵੀ ਇਸ ਪਾਸੇ ਲੱਗਿਆ ਹੋਇਆ ਹੈ ਸੋ ਨੋ ਡਾਊਟ ਇਨਫਲੇਸ਼ਨ ਜਾਂ ਮਹਿੰਗਾਈ ਓਵਰਆਲ ਲੋਕਾਂ ਦੇ ਦਿਮਾਗ ਤੇ ਇੱਕ ਬਹੁਤ ਵੱਡੀ ਸਮੱਸਿਆ ਜ਼ਰੂਰ ਬਣੀ ਹੋਈ ਹੈ ਐਂਡ ਅਗਰ ਕੋਈ ਸਿੰਪਲ ਚੀਜ਼ਾਂ ਨੂੰ ਲੈ ਕੇ ਚਿੰਤਕ ਹੈ ਕਿ ਮੈਂ ਗੈਸ ਜਾਂ ਖਾਣ ਪੀਣ ਦਾ ਕਿੱਦਾਂ ਅਫੋਰਡ ਕਰਾਂਗਾ ਦੇ ਆਰ ਨਾਟ ਗੋਇੰ ਟੂ ਬੀ ਥਿੰਕਿੰਗ ਅਬਾਊਟ ਬਾਇੰਗ ਪ੍ਰੋਪਰਟੀ ਬਟ ਔਨ ਦੀ ਅਦਰ ਹੈਂਡ ਲਾਈਕ ਯੂ ਸੈਡ ਸਾਡੀ ਕਮਿਊਨਿਟੀ ਵਿੱਚ ਕੁਛ ਫਰਕ ਹੁੰਦੇ ਹੈ ਫਰਮ ਦ ਨੈਸ਼ਨਲ ਟ੍ਰੈਂਡ ਇਨ ਦਿਸ ਕੰਟਰੀ ਖਾਸ ਕਰਕੇ ਇਹੋ ਜਿਹੇ ਟਾਈਮ ਪੀਰੀਅਡਸ ਦੇ ਵਿੱਚ ਭਾਵੇਂ ਉਹ ਰਿਸੈਸ਼ਨ ਹੋਏ ਜਾਂ ਭਾਵੇਂ ਅਗਰ ਅਸੀਂ ਹੁਣ ਇਨਫਲੇਸ਼ਨ ਦੀ ਵੀ ਗੱਲ ਕਰ ਰਹੇ ਹਾਂ so you're saying let's first talk about residential investment, right? Agar kisi ne residential aap da pehla ya if they're shifting houses, if they just want to buy a home property or lena chahde hai ki tusi anticipate kar de ho ki is saal una nu कोशिश करनी चाहिए or should they wait for next year because once again last time we talked it was a pretty well known news कि housing prices 25-30 हज़ार 40 हज़ार तक above market value जा रहे सी and that has just become a reality of trying to buy a home so ਤੁਹਾਡੀ ਕੀ advice ਹੋਏਗੀ home buyers ਲਈ on timing देखो इन्वेस्टमेंट वास्ते अगर कोई बाय करना चाहता है इन्वेस्टमेंट वास्ते ਅਸੀਂ ਰੀਸੈਂਟਲੀ ਟ੍ਰੈਂਡ ਦੇਖਿਆ ਕਿ ਪ੍ਰਾਈਸਿਸ ਆ ਵੈਰੀ ਹਾਈ ਨਿਊਯਾਰਕ ਅਸੀਂ ਵੇਖਿਆ ਇਨਵੈਸਟਮੈਂਟ ਵਾਲੇ ਕਾਫੀ ਲੋਕ ਆਪਣਾ ਪੈਨਸਿਲਵੇਨੀਆ ਕਨੈਟੀਕਟ ਨਿਊ ਜਰਸੀ ਦੇ ਬਾਇੰਗ ਪ੍ਰਾਪਰਟੀਜ਼ ਕਿਉਂਕਿ ਪ੍ਰਾਪਰਟੀਜ਼ ਉੱਥੇ ਸਸਤੀਆਂ ਨੇ ਰੈਂਟਲ ਆਲਮੋਸਟ ਸੇਮ ਹੈਗੇ ਨੇ ਸੋ ਇਨਕਮ ਇਨਵੈਸਟਮੈਂਟ ਵਰਸਸ ਜਿਹੜੀ ਰਿਟਰਨ ਜਿਹੜੀ ਹੈ
is न्यूयॉर्क ਵਿੱਚ ਥੋੜੀ ਟਾਈਟ ਹੋ ਗਈ ਇਸ ਟਾਈਮ ਕਿਉਂਕਿ prices are way above the asking price ਜੋ ਮਿਲ ਰਹੇ ਨੇ, so it's not a very strong market for investor until unless ਤੁਹਾਨੂੰ ਕੋਈ good deal ਮਿਲ ਜਾਏ। ਸਾਨੂੰ last week call ਆਈ ਸੀ ਕਿਸੇ ਨੇ ਬਰੁਕਲਿਨ ਦੀ property ਦੇਖੀ, price was too good, you know, they wanted to buy it and I encouraged them to buy it ਕਿਉਂਕਿ price ਬਰੁਕਲਿਨ 'ਚ ਮਿਲਦੀ ਨਹੀਂ ਹੈ। ਤੇ ਮੈਥਮੈਟਿਕਲੀ ਜਦੋਂ ਉਹਨਾਂ ਕੈਲਕੂਲੇਸ਼ਨ ਕੀਤੀ ਵੀ ਆਪਣੀ ਇੰਨਾ ਰੈਂਟ ਆਏਗਾ, ਇੰਨੀ ਅਸੀਂ ਮੌਰਗੇਜ ਪੇ ਕਰਾਂਗੇ, ਸੋ ਦੇ ਇਟ ਵਾਸ ਅ ਪਲੱਸ, ਬਟ ਦੈਟਸ ਅ ਵੈਰੀ ਰੇਅਰ ਕੇਸ ਹੈਪਨ ਕਿਉਂਕਿ ਇੰਨਾ ਜ਼ਿਆਦਾ ਫਸਟ ਟਾਈਮ ਹੋਮ ਬਾਇਰ ਜਿਹੜਾ ਬਾਏ ਕਰ ਰਿਹਾ ਪ੍ਰਾਪਰਟੀਆਂ ਨੂੰ, ਉਹਦੇ ਕਰਕੇ ਸ਼ਾਰਟੇਜ ਹੈ ਇਨਵੈਸਟਮੈਂਟ ਲੋਕਾਂ ਵਾਸਤੇ ਕਿਉਂਕਿ ਦੇ ਓਵਰ ਬਿਡਿੰਗ ਦਾ ਪ੍ਰਾਈਸ। ਬਟ ਇਫ ਯੂ ਡੂ ਇਨਵੈਸਟਮੈਂਟ, ਅਸੀਂ ਸਾਡੇ ਕੋਲ we know some people they bought it in Connecticut, some people bought it in Pennsylvania, some people bought it in New Jersey. We just got another call, somebody bought it, big lot of units in South Carolina. So those ਉੱਥੇ ਜਾ ਕੇ ਅਗਰ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਉੱਥੇ ਇਨਵੈਸਟਮੈਂਟ ਵਾਸਤੇ that might be a good market that you can make some money out of it. Right now ਇੱਥੇ ਪੈਸੇ ਕਮਾਉਣੇ ਨਿਊਯਾਰਕ ਵਿੱਚ very difficult ਹੈ unless until ਤੁਹਾਡੇ ਕੋਲ ਪ੍ਰਾਪਰਟੀ ਪੁਰਾਣੀ ਪਈ ਹੋਈ ਹੈ, ਰੈਂਟਲ ਆ ਰਹੇ ਨੇ, that's a different thing. That's really good advice. So you're saying कि investment property ਲਈ ਇਸ ਵੇਲੇ ਔਖਾ ਇਸ ਕਰਕੇ ਹੋ ਰਿਹਾ because first time home buyers ਜੋ ਲੋਕੀ kind of ਅਸੀਂ desperate ਤਾਂ ਨਹੀਂ ਕਵਾਂਗੇ but they're in that category ਜਿਹਦੇ ਬਾਰੇ ਤੁਸੀਂ ਪਹਿਲੇ ਗੱਲ ਕੀਤੀ, ਉਹਨਾਂ ਨੇ move ਕਰਨਾ ਤਾਂ ਉਹਨਾਂ ਨੇ ਕਰਨਾ ਹੀ ਹੈ ਬੱਚਿਆਂ ਦਾ ਸਕੂਲ ਸਿਸਟਮ ਕਰਕੇ ਜਾਂ they don't want to live in the city ਇਨ ਕਾਰਨਾਂ ਕਰਕੇ ਉਹ willing ਹਨ ਜ਼ਿਆਦਾ ਪੈਸੇ ਦੇਣ ਲਈ, but investment ਲਈ it's better to wait until ਤੁਹਾਨੂੰ ਸਹੀ property ਸਹੀ ਕੀਮਤ ਦੇ ਵਿੱਚ ਨਹੀਂ ਮਿਲਦੀ। Right. Yeah, you need to definitely wait for property, good property ਆਵੇ, ਜਾਂ ਤੁਸੀਂ if you think you want out of state buy ਕਰਨਾ ਚਾਹੁੰਦੇ ਹੋ, that's a better idea. Ji. And Harmanji, I guess last but not least, closing the which I'd love to, hear overall. So, tusi confident feel karde ho कि for the near future housing demand jinni hai unni ki rahegi, or do you see it going down? And agar tusi a downward trend anticipate karde ho, kado tak asi o expect kar sakde ha? देखो as summer it is going to remain hard because समझो रोज गाਲਾਂ आਉਂਦੀਆਂ ਨੇ, people are buying houses, people are overbidding, prices there and that's going on. So until next summer we don't know. Oh, wow. I think the market is going to probably still be good. जिन्ना buyer कर ਲੱਭ ਰਿਹਾ ਹੈ, so inventory बड़ी short है. Unless until inventory start coming in the market, then तब तक buyer ਦੀ demand खत्म नहीं होनी. So inventory is coming very limited in the market because people बैठे ने घरां च move कर गए ने, they're living there. They're not, some people planning to sell, some people not planning to sell, some people जो बैठे ने कि ਅਸੀਂ बेचते हैं, we gonna sell it here and बाद दूसरी state जावांगे ਉੱਥੇ ਵੀ ਘਰ ਮਹਿੰਗੇ ਨੇ, so some compromising, not selling. ਉਸ ਕਰਕੇ कि demand ਦੀ ਜਿਹੜੀ ਹੈ number of buyers market ਚ ਨੇ, they're still very high. And that reason I don't know next year, but next we will see. But next year looks like kind of it's not as hard as this year. But it will remain, there's some kind of like a shortage, little shortage रहेगी, but there might be shortage the next year. And 2024 they're expecting the market to pick up again, interest rate will drop again, and markets go back to that's what they're expecting. Harmanji, of course in New York this situation is a little different, but ਅਗਰ ਅਸੀਂ ਨੈਸ਼ਨਲ ਲੈਵਲ ਦੀ ਗੱਲ ਕਰਨੀ ਹੋਏ, ਨਿਊ ਹੋਮਸ ਦੀ ਕੰਸਟਰਕਸ਼ਨ ਦੇ ਵਿੱਚ ਵੀ ਕਾਫੀ ਡਿਲੇ ਚੱਲ ਰਹੀ ਬਿਕਾਜ਼ ਆਫ ਦ ਆਨਗੋਇੰਗ ਸਪਲਾਈ ਚੇਨ ਕ੍ਰਾਈਸਿਸ, ਨਾਓ ਦ ਵਾਰ ਇਨ ਯੂਕਰੇਨ। ਸੋ ਨੈਸ਼ਨਲ ਲੈਵਲ 'ਤੇ ਅਗਰ ਤੁਸੀਂ ਕਮੈਂਟ ਦੇਣਾ ਹੋਏ, ਹਾਊ ਜੋ ਨਵੀਂ ਕੰਸਟਰਕਸ਼ਨ ਹੋ ਰਹੀ ਹੈ ਉਹਦੇ ਵਿੱਚ ਰੁਕਾਵਟਾਂ ਕਰਕੇ ਵੀ ਇਸ਼ੂਜ਼ ਆ ਰਹੇ, ਉਹਦੇ ਬਾਰੇ ਤੁਸੀਂ ਕੀ ਸਾਨੂੰ ਦੱਸ ਸਕਦੇ ਹੋ? ਦੇਖੋ ਨਵੀਂ ਕੰਸਟਰਕਸ਼ਨ ਦੇ ਵਿੱਚ ਇਸ ਟਾਈਮ ਤੇ ਬੂਮਿੰਗ ਚੱਲ ਰਹੀ ਹੈ, ਕੰਸਟਰਕਸ਼ਨ ਕਾਫੀ ਹੋ ਰਹੀ ਹੈ ਆਲ ਅਰਾਊਂਡ ਗੋਇੰਗ ਔਨ, ਪੀਪਲ ਆਰ ਬਾਇੰਗ। और ਅਸੀਂ ਇੱਕ ਟ੍ਰੈਂਡ ਹੋਰ ਦੇਖਿਆ ਹੈ ਕਿ ਕਾਫੀ ਪੀਪਲ, ਲਾਟ ਆਫ ਪੀਪਲ ਦੈਟ ਮੇਰੇ ਕਲਾਇੰਟ ਜਿਹੜੇ ਨੇ ਦੇ ਮੂਵ ਟੂ ਜਰਸੀ ਬਿਕਾਜ਼ ਨਿਊਯਾਰਕ 'ਚ ਘਰ ਮਹਿੰਗੇ ਹੋ ਗਏ। ਜਰਸੀ 'ਚ ਘਰ ਉਹੀਓ ਘਰ ਤੁਹਾਨੂੰ ਆਲਮੋਸਟ 2/3 ਪ੍ਰਾਈਸ ਤੇ ਮਿਲ ਜਾਏਗਾ, ਅਗਰ ਇੱਥੇ ਤੁਹਾਨੂੰ 7 ਲੱਖ ਦਾ ਉੱਥੇ ਤੁਹਾਨੂੰ 5 ਲੱਖ ਦਾ ਮਿਲ ਜਾਏਗਾ। ਸੋ ਆਈ ਸੀਨ ਲਾਟ ਆਫ ਫੈਮਿਲੀਜ਼ ਮੂਵਿੰਗ ਟੂ ਜਰਸੀ, ਆਈ ਸੀਨ ਸਮ ਫੈਮਿਲੀ ਮੂਵ ਟੂ ਕਨੈਟੀਕਟ, ਆਈ ਸੀ ਸਮ ਫੈਮਿਲੀ ਮੂਵ ਟੂ ਪੈਨਸਿਲਵੇਨੀਆ। ਜਿਵੇਂ ਅਸੀਂ ਸਾਡੇ ਕਲਾਇੰਟ ਡੈਲਸ ਮੂਵ ਕਰ ਗਏ ਨੇ, ਆਈ ਹੈਵ ਕਪਲ ਆਫ ਕਲਾਇੰਟਸ ਮੂਵ ਟੂ ਫਲੋਰੀਡਾ because New York is becoming very expensive and that's the reason some people they can't afford the house, they got ਲੈ ਨਹੀਂ ਸਕਦੇ, they start moving out. So that market is same thing, but we are still surprised ਇੰਨੇ ਜਿਹੜੇ ਬਾਹਰ ਮੂਵ ਹੋਣ ਤੋਂ ਬਾਵਜੂਦ ਵੀ ਹਜੇ ਵੀ ਇੱਥੇ ਸ਼ਾਰਟੇਜ ਕਰਾਂਦੀ, ਹਜੇ ਵੀ ਓਵਰ ਬਿਡਿੰਗ ਚੱਲ ਰਹੀ ਹੈ। ਦਿਸ ਇਜ਼ ਅ ਵੈਰੀ, ਮੈਂ ਦੱਸਿਆ ਨਾ, ਇਟਸ ਅ ਵੈਰੀ ਸਟ੍ਰੇਂਜ ਮਾਰਕੀਟ, ਬਟ ਇਟਸ ਅ ਮਾਰਕੀਟ ਹੈ ਐਂਡ ਪੀਪਲ ਆਰ ਪੁਟਿੰਗ ਡਾਊਨ ਪੇਮੈਂਟ ਜ਼ਿਆਦਾ। ਔਰ ਕੀ ਹੈ ਕਿ ਅਸੀਂ ਸੋਚਦੇ ਸੀਗੇ ਜਿਵੇਂ ਲਾਸਟ ਟਾਈਮ 2003 to 2006 ਦੇ ਵਿੱਚ ਆਇਆ ਸੀ, ਜ਼ੀਰੋ ਡਾਊਨ ਪ੍ਰੋਗਰਾਮ ਆਇਆ ਸੀ, ਲੋਕਾਂ ਨੇ ਕਾਰੋਬਾਰ ਕੀਤਾ ਬਿਨਾਂ ਪੈਸਿਆਂ ਦੇ, ਐਂਡ ਦੋਜ਼ ਪੀਪਲ ਡਿਫਾਲਟਡ ਕਿਉਂਕਿ ਉਹਨਾਂ ਦੇ ਆਪਣਾ ਕੋਈ ਪੈਸੇ ਨਹੀਂ ਲੱਗੇ ਸੀ ਘਰਾਂ 'ਚ। ਹੁਣ ਜੋ ਇਸ ਟ੍ਰੈਂਡ ਜੋ ਚੱਲ ਰਿਹਾ ਹੈ, ਪੀਪਲ ਆਰ ਪੁਟਿੰਗ 20% ਡਾਊਨ, 30% ਡਾਊਨ, 40% ਡਾਊਨ, ਜਿਹੜਾ ਨਾ ਡਾਊਨ ਪੇਮੈਂਟ ਦੇ ਰਹੇ ਨੇ, ਦੇ ਵਿਲ ਨੈਵਰ ਲੈਟ ਕਿ ਉਹਨਾਂ ਦਾ ਘਰ ਫੋਕਲੋਜ਼ ਜਾਏਗਾ, ਦੇ ਵਿਲ ਫਾਈਟ ਟੂ ਦ ਲਾਸਟ
ਕਿ ਆਪਣੀ ਐਕੁਇਟੀ ਬਚਾਉਣ ਵਾਸਤੇ। Of course. ਤੇ when you fight for the last and banks are willing to work with you, ਹੁਣ ਪਿੱਛੇ ਸਾਡੇ ਕੇਸ ਹੋਇਆ ਸੀਗਾ, ਉਹਨਾਂ ਦੀ ਪੇਮੈਂਟਾਂ ਮਿਸ ਹੋ ਗਈਆਂ, ਉਹਨਾਂ ਨੇ ਮੈਨੂੰ ਕਾਲ ਆਈ, ਮੈਂ ਉਹਨੂੰ ਕਿਹਾ ਤੁਸੀਂ ਬੈਂਕ ਨੂੰ ਕਾਲ ਕਰੋ। ਬੈਂਕ ਨੂੰ ਕਾਲ ਕੀਤੀ, ਬੈਂਕ ਨੇ ਦੇਖਿਆ ਵੀ ਐਕੁਇਟੀ ਹੈ, ਗੁੱਡ ਟਰੈਕ ਰੈਕਡ ਸੀਗਾ, ਪੇ ਕਰ ਰਹੇ ਸੀ ਟਾਈਮ ਦੇ ਉੱਤੇ, ਤੇ ਬੈਂਕ ਵਰਕ ਆਊਟ ਦਾ ਪਲਾਨ ਵਿਦ them ਕਿ ਉਹਨਾਂ 6 ਮਹੀਨੇ ਦਾ ਉਹਨਾਂ ਨੇ ਕਿਹਾ ਤਾਂ ਤੁਸੀਂ 6 ਮਹੀਨੇ ਯੂ ਕੈਨ ਐਕਸਟੈਂਡ ਦ ਪੇਮੈਂਟ ਫॉर 6 months। ਸੋ ਸਮ ਬੈਂਕ ਅਗਰ ਤੁਹਾਨੂੰ ਦਿੱਕਤ ਆ ਰਹੀ ਹੈ, ਕਾਲ ਯੂਰ ਓਨ ਬੈਂਕ ਵਿੱਚ ਭੇਜਣ ਨੂੰ ਪੇਮੈਂਟ ਕਰ ਦਿਓ, ਗੱਲ ਕਰੋ, ਦੇ ਵਿਲ ਵਰਕ ਆਊਟ ਵਿਦ ਯੂ ਬਿਕਾਜ਼ ਦੇ ਨੋ ਕਿ ਤੁਹਾਡੇ ਘਰਾਂ 'ਚ ਐਕੁਇਟੀ ਹੈਗੀ। ਐਕੁਇਟੀ ਨਹੀਂ ਹੋਵੇ ਤੇ ਬੈਂਕ ਡਰ ਜਾਂਦਾ ਕਿ ਵੀ ਕੱਲ ਨੂੰ ਤੁਸੀਂ ਫੋਕਲੋਜ਼ ਕਰੋਗੇ, ਡਿਫਾਲਟ ਕਰੋਗੇ, ਬੈਂਕ ਦਾ ਬਰਡਨ ਬਣ ਜਾਏਗਾ। ਮਗਰ ਤੁਹਾਡੀ ਆਪਣੀ ਐਕੁਇਟੀ ਨੂੰ ਬਚਾਉਣ ਵਾਸਤੇ ਯੂ ਵਿਲ ਡੂ ਦ ਬੈਸਟ ਕਿ ਜਿੰਨਾ ਮੈਂ ਬੈਸਟ ਕਰ ਸਕਾਂ, ਟਰਾਈ ਟੂ ਗੋ ਬੈਕ ਔਨ ਮਾਈ ਫੀਟ। And banks are willing to work with this ਕਿ ਤੁਸੀਂ ਇਸ ਕਰਕੇ because you are trying your best to stay, you know, stay current on the mortgage। ਜੀ very very true and ਬਹੁਤ ਇੱਕ important point ਤੁਸੀਂ ਇੱਥੇ ਬਣਾਇਆ ਸਾਡੇ ਲਈ। thank you so much for all of the information as always and the expert insight। I think most importantly thank you for the tip for potential investors and ਉਹ ਲੋਕੀ ਜੋ property ਖਰੀਦਣ ਬਾਰੇ ਸੋਚ ਰਹੇ ਹੈ। always a pleasure once again। Harman Singh ji from Omni Mortgage joining us today। thank you for your time Harman ji, have a good rest of your evening। ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ। ਬ੍ਰੇਕ ਤੋਂ ਬਾਅਦ ਇਸ ਮੁੱਦੇ ਨੂੰ ਲੈ ਕੇ ਕੁਝ ਹੋਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸੇ ਤਰ੍ਹਾਂ ਜੁੜੇ ਰਹੋ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਮੁੜ ਹਾਜ਼ਰ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਰੀਅਲ ਏਸਟੇਟ ਮਾਰਕੀਟ ਨੂੰ ਲੈ ਕੇ ਵੱਖ-ਵੱਖ ਅਪਡੇਟਸ ਤੁਹਾਡੇ ਨਾਲ ਸ਼ੇਅਰ ਕੀਤੀਆਂ। ਆਫ ਕੋਰਸ ਇਹ ਡਿਵੈਲਪਿੰਗ ਹੈ। ਆਈ ਮੀਨ ਹਰ ਰੋਜ਼ ਹਰ ਹਫਤੇ ਲੱਗਦਾ ਹੈ ਕਿ ਰੀਅਲ ਏਸਟੇਟ ਮਾਰਕੀਟ, ਹਾਊਸਿੰਗ ਮਾਰਕੀਟ, ਮੌਰਗੇਜ ਰੇਟਸ ਤੇ ਫੈਡਰਲ ਰਿਜ਼ਰਵ ਦੀ ਅਨਾਊਂਸਮੈਂਟਸ ਨੂੰ ਲੈ ਕੇ ਕੁਛ ਨਾ ਕੁਛ ਹੈਡਲਾਈਨ ਖਬਰਾਂ ਦੇ ਵਿੱਚ ਆਉਂਦੀ ਰਹਿੰਦੀ ਹੈ। ਬਟ ਆਈ ਥਿੰਕ ਵੱਡਾ ਜੋ ਸਭ ਤੋਂ ਵੱਡਾ ਲੈਸਨ ਸਾਨੂੰ ਇਸ ਪ੍ਰੋਗਰਾਮ ਤੋਂ ਹਰਮਨ ਸਿੰਘ ਜੀ ਦੇ ਨਾਲ ਗੱਲ ਕਰਕੇ ਇਹੀ ਮਿਲਿਆ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਇਸ ਵੇਲੇ ਮਾਰਕੀਟ ਦੇ ਵਿੱਚ ਬਹੁਤ ਇੱਕ ਅਨੋਖੀ ਸਿਚੁਏਸ਼ਨ, ਇੱਕ ਅਨੋਖੀ ਇਨਵਾਇਰਮੈਂਟ ਜ਼ਰੂਰ ਡਿਵੈਲਪ ਹੋਈ ਹੈ, ਪਰ ਇਟ ਡਜ਼ਨਟ ਮੀਨ ਇਟਸ ਆਲ ਬੈਡ। ਖਾਸ ਕਰਕੇ ਸਾਡੀ ਕਮਿਊਨਿਟੀ ਦੀ ਅਗਰ ਅਸੀਂ ਗੱਲ ਕਰੀਏ, ਜਦੋਂ 7 ਔਰ 8 ਦੇ ਵਿੱਚ ਰਿਸੈਸ਼ਨ ਹੋਇਆ ਸੀ, ਉਸ ਟਾਈਮ ਵੀ ਇੱਕ ਹਾਊਸਿੰਗ ਮਾਰਕੀਟ ਬਬਲ ਸੀ। ਉਹ ਹਾਊਸਿੰਗ ਮਾਰਕੀਟ ਕ੍ਰੈਸ਼ ਸਪੈਸੀਫਿਕਲੀ ਹੋਇਆ ਸੀ ਬੈਡ ਮੌਰਗੇਜਸ ਕਰਕੇ, ਬੈਡ ਲੋਨਸ ਕਰਕੇ ਜੋ ਕਿ ਦਿੱਤੇ ਗਏ ਸੀ, ਜਿਨ੍ਹਾਂ ਨੇ ਆਰਟੀਫਿਸ਼ਲੀ ਮਾਰਕੀਟ ਨੂੰ ਇਨਫਲੇਟ ਕੀਤਾ ਸੀ। ਬਟ ਇਸ ਵੇਲੇ ਉਹ ਸਿਚੁਏਸ਼ਨ ਨਹੀਂ ਹੈ। ਇਸ ਵੇਲੇ ਜੋ ਇਕੋਨਮੀ ਦੇ ਉੱਤੇ ਤੁਸੀਂ ਕਹਿ ਲਓ ਪ੍ਰੈਸ਼ਰਸ ਪਏ ਹੋਏ ਔਰ ਕਿਸੇ ਹੋਰ ਕਾਰਨ ਕਰਕੇ ਹੈ। ਐਂਡ ਅਗਰ ਰਿਸੈਸ਼ਨ ਆਉਂਦਾ ਵੀ ਹੈ, ਸਾਨੂੰ ਉਸ ਚੀਜ਼ ਤੋਂ ਇੰਨੇ ਇਸ ਵੇਲੇ ਚਿੰਤਕ ਹੋਣ ਦੀ ਲੋੜ ਨਹੀਂ ਹੈ। ਖਾਸ ਕਰਕੇ ਜੋ ਬਿਜ਼ਨਸ ਓਨਰਸ ਹਨ, ਜਿਨ੍ਹਾਂ ਨੇ ਸ਼ਾਇਦ ਪਿਛਲੇ 2 ਸਾਲਾਂ ਦੇ ਵਿੱਚ ਯੂਨਾਈਟਿਡ ਸਟੇਟਸ ਦੇ ਵੱਖ-ਵੱਖ ਫਾਈਨੈਂਸ਼ੀਅਲ ਪ੍ਰੋਗਰਾਮਸ ਨੂੰ ਇਸਤੇਮਾਲ ਕੀਤਾ। ਆਈ ਮੀਨ ਇੱਥੇ ਦੀ ਸਰਕਾਰ ਦਾਤ ਦੇਣੀ ਪਊਗੀ, ਇੱਥੇ ਦੀ ਸਰਕਾਰ ਬਹੁਤ ਰਿਸੋਰਸਿਸ ਆਫਰ ਕਰਦੀ ਹੈ ਪਰਸਨਲ ਐਂਡ ਪ੍ਰੋਫੈਸ਼ਨਲ ਤੌਰ 'ਤੇ। ਸਿਰਫ ਤਾਂ ਸਿਰਫ ਸਾਨੂੰ ਉਨ ਰਿਸੋਰਸਿਸ ਨੂੰ ਇਸਤੇਮਾਲ ਕਰਨਾ ਆਉਣਾ ਚਾਹੀਦਾ ਹੈ। ਅਗਰ ਅਸੀਂ ਇਨ ਹੈਡਲਾਈਨਸ ਨੂੰ ਇੱਕ ਪਾਸੇ ਵੀ ਰੱਖ ਦਈਏ, ਹੁਣ ਇਫ ਵੀ ਜਸਟ ਟਾਕ ਅਬਾਊਟ ਗ੍ਰਾਂਟਸ ਐਂਡ ਲੋਨਸ ਜੋ ਕਿ ਸਰਕਾਰ ਵੱਲੋਂ ਆਫਰ ਕੀਤੇ ਜਾਂਦੇ ਹੈ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਤੁਹਾਨੂੰ ਦੱਸ ਰਹੇ ਸੀ, ਕੋਵਿਡ ਤੋਂ ਬਾਅਦ ਕਿੰਨੇ ਲੋਨਸ ਆਫਰ ਕੀਤੇ ਗਏ, SBA ਗ੍ਰਾਂਟਸ, ਸਮਾਲ ਬਿਜ਼ਨਸ ਲੋਨਸ, ਪੇਮੈਂਟ ਪ੍ਰੋਟੈਕਸ਼ਨ ਪਲਾਨ, ਪੇਚੈਕ ਪ੍ਰੋਟੈਕਸ਼ਨ ਪਲਾਨ, ਐਕਸਕਿਊਜ਼ ਮੀ। ਇਨ ਪੈਸਿਆਂ ਨੇ ਇਕੋਨਮੀ ਨੂੰ ਤੁਸੀਂ ਕਹਿ ਲਓ ਜਾਰੀ ਰੱਖਿਆ। ਇੱਥੇ ਦੀ ਇਕੋਨਮੀ ਨੂੰ, ਇੱਥੇ ਦੇ ਲੋਕਾਂ ਦੇ ਬਿਲਸ ਪੇ ਹੁੰਦੇ ਰਹਿਣ, ਉਸ ਚੀਜ਼ ਨੂੰ ਕਾਇਮ ਰੱਖਿਆ। ਸੋ ਸਾਨੂੰ ਉਮੀਦ ਰੱਖਣੀ ਚਾਹੀਦੀ ਹੈ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਾਊਸਿੰਗ ਬਬਲ ਹੁੰਦਾ ਹੈ ਜਾਂ ਕੋਈ ਰਿਸੈਸ਼ਨ ਆਉਂਦਾ ਹੈ, ਦੈਟ ਇੱਥੇ ਦੀ ਸਰਕਾਰ ਦੇ ਵੱਲੋਂ ਸਾਨੂੰ ਕੁਛ ਨਾ ਕੁਛ ਸਪੋਰਟ ਜ਼ਰੂਰ ਮਿਲੂਗੀ। ਉਹ ਸਪੋਰਟ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿਸ ਤਰ੍ਹਾਂ ਉਸ ਸਪੋਰਟ ਨੂੰ ਤੁਸੀਂ ਹਾਸਲ ਕਰ ਸਕਦੇ ਹੋ, ਆਫ ਕੋਰਸ ਇਹਦੇ ਬਾਰੇ ਜਾਣਕਾਰੀ ਅਸੀਂ ਸ਼ੇਅਰ ਕਰਦੇ ਰਵਾਂਗੇ। ਬਟ ਇਨੀਸ਼ੀਏਟਿਵ ਤਾਂ ਤੁਹਾਡੇ ਵੱਲੋਂ ਹੀ ਹੋਣਾ ਹੈ ਐਟ ਦੀ ਐਂਡ ਆਫ ਦ ਡੇ, ਰਾਈਟ। ਕੋਈ ਵੀ ਲੋਨ ਲਈ, ਕੋਈ ਵੀ ਗ੍ਰਾਂਟ ਲਈ, ਕੋਈ ਵੀ ਮੌਰਗੇਜ ਅਸਿਸਟੈਂਸ ਲਈ ਅਗਰ ਤੁਸੀਂ ਕੁਆਲੀਫਾਈ ਕਰਦੇ ਹੋ, ਸਭ ਤੋਂ ਪਹਿਲੇ ਤੁਹਾਨੂੰ ਉਸ ਚੀਜ਼ ਵਿੱਚ ਜਾਣਕਾਰੀ ਪਾਣੀ ਪੈਣੀ ਹੈ। ਐਂਡ ਦੇਰ ਆਰ ਸੋ ਮੈਨੀ ਰਿਸੋਰਸਿਸ, ਰਾਈਟ। ਸਭ ਤੋਂ ਈਜ਼ੀ ਇਸ ਚੀਜ਼ ਦੇ ਵਿੱਚ ਤੁਸੀਂ ਗੂਗਲ ਕਰੋ। I mean, I know ਅਸੀਂ ਮਜ਼ਾਕ ਦੇ ਤੌਰ 'ਤੇ ਗੂਗਲ ਬਾਰੇ ਸੋਚਦੇ ਹਾਂ, ਬਟ ਇਟ ਇਜ਼ ਟਰੂਲੀ ਅਸੀਂ ਕਹਿ ਸਕਦੇ ਇੱਕ ਮਾਡਰਨ ਸੁਸਾਇਟੀ ਦਾ ਫਿਨੋਮੀਨਾਨ। ਇੰਨੀ ਵੱਡੀ ਚੀਜ਼ ਤੁਹਾਡੇ ਹੱਥ ਦੇ ਵਿੱਚ, ਤੁਹਾਡੇ ਫੋਨ ਦੇ ਵਿੱਚ
ਸਾਨੂੰ ਸਾਰਿਆਂ ਨੂੰ ਦਿੱਤੀ ਗਈ ਹੈ ਉਹਨੂੰ ਇਸਤੇਮਾਲ ਕਰੋ। ਗੂਗਲ ਕਰੋ ਕਿ ਕੀ ਮੈਂ ਕੁਆਲੀਫਾਈ ਕਰਦਾ ਹਾਂ ਕਿਸੇ ਹੋਮ ਮੌਰਗੇਜ ਗ੍ਰਾਂਟ ਲਈ, ਫਸਟ ਟਾਈਮ ਹੋਮ ਬਾਇਰਸ ਗ੍ਰਾਂਟ ਲਈ। ਇਹ ਚੀਜ਼ਾਂ ਬਹੁਤ ਈਜ਼ੀਲੀ ਐਕਸੈਸਿਬਲ ਹੁੰਦੀਆਂ ਗ੍ਰਾਂਟਸ ਦੇ ਵਿੱਚ। ਤੁਸੀਂ ਆਪਦੀ ਜਾਣਕਾਰੀ ਪਾ ਕੇ ਇਨ ਚੀਜ਼ਾਂ ਦਾ ਫਾਇਦਾ ਲੈ ਸਕਦੇ ਹੋ। ਅਗਰ ਤੁਸੀਂ ਇਨਵੈਸਟਮੈਂਟ ਪ੍ਰੋਪਰਟੀ ਦੇ ਪਾਸੇ ਜ਼ਿਆਦਾ ਸੋਚ ਰਹੇ ਹੋ ਜਾਂ ਪ੍ਰੋਫੈਸ਼ਨਲ ਸਾਈਡ 'ਤੇ ਰਿਸੋਰਸਿਸ ਲੱਭ ਰਹੇ ਹੋ, ਉਹਦੇ ਲਈ ਵੀ ਬਹੁਤ once again resources available ਹਨ। ਜਿਸ ਤਰ੍ਹਾਂ ਸਮਾਲ ਬਿਜ਼ਨਸਿਸ ਲਈ ਵੱਖ-ਵੱਖ ਲੋਨਸ ਹਨ, EIDL ਐਮਰਜੈਂਸੀ ਅਸਿਸਟੈਂਸ ਲੋਨਸ ਹਨ। ਐਂਡ ਅਗਰ ਚੀਜ਼ਾਂ ਉਸ ਡਾਇਰੈਕਸ਼ਨ ਵਿੱਚ ਜਾਂਦੀਆਂ, ਹਲੇ ਵੀ ਚਰਚਾ ਚੱਲ ਰਹੀ ਹੈ ਕਿ ਕੁਛ ਹੋਰ ਸਟਿਮੂਲਸ ਜਾਂ ਅਸਿਸਟੈਂਸ ਲੋਨਸ ਸਰਕਾਰ ਵੱਲੋਂ ਦਿੱਤੇ ਜਾਣਗੇ। ਇਹਨਾਂ ਦਾ ਵੀ ਫਾਇਦਾ ਜ਼ਰੂਰ ਉਠਾਓ। I mean it is first come first serve, right? ਸੋ ਇਨ ਚੀਜ਼ਾਂ ਦੇ ਵਿੱਚ ਵੀ ਇੱਕ ਲਿਮਿਟਿਡ ਪੂਲ ਹੁੰਦਾ ਹੈ ਪੈਸਿਆਂ ਦਾ, ਰਿਸੋਰਸਿਸ ਦਾ, ਫਾਈਨੈਂਸ਼ੀਅਲ ਅਸਿਸਟੈਂਸ ਦਾ ਇੱਕ ਲਿਮਿਟਿਡ ਪੂਲ ਹੈ। ਜਿੰਨੇ ਪਹਿਲੇ ਆ ਕੇ ਉਸ ਪੂਲ ਵਿੱਚੋਂ ਆਪਣੇ ਲਈ ਅਸਿਸਟੈਂਸ ਲੈ ਲਈ ਉਹ ਉਹਨਾਂ ਨੂੰ ਮਿਲ ਜਾਊਗੀ। ਜੋ ਵੇਟ ਕਰਦੇ ਰਹਿਣਗੇ ਜਦੋਂ ਤੱਕ ਉਹਨਾਂ ਨੇ ਜਾਣਾ ਹੈ ਉਹ ਸ਼ਾਇਦ ਮੁੱਕ ਵੀ ਜਾ ਸਕਦੀ ਹੈ, ਰਾਈਟ? ਸੋ ਇਨ ਚੀਜ਼ਾਂ ਦੇ ਵਿੱਚ ਜਾਣਕਾਰੀ ਰੱਖਣੀ ਅਤੇ ਇਹਨਾਂ ਦੇ ਵਿੱਚ ਆਪਣੇ ਲਈ ਅਪਲਾਈ ਕਰਨਾ, ਆਪ ਦੇ ਲਈ ਰਿਸੋਰਸਿਸ ਜਾਂ ਅਸਿਸਟੈਂਸ ਨੂੰ ਪ੍ਰਾਪਤ ਕਰਨਾ, ਇਹ ਤੁਹਾਡੀ ਆਫਕੋਰਸ ਜ਼ਿੰਮੇਵਾਰੀ ਬਣਦੀ ਹੈ। ਬਟ ਅਸਿਸਟੈਂਸ ਅਤੇ ਰਿਸੋਰਸਿਸ ਵਾਧੂ ਹਨ ਇਸ ਕੰਟਰੀ ਦੇ ਵਿੱਚ, ਖਾਸ ਕਰਕੇ ਜਿੱਥੇ ਪ੍ਰੋਪਰਟੀਜ਼ ਦੀ ਗੱਲ ਆਉਂਦੀ ਹੈ। ਇਨਫੈਕਟ ਈਵਨ ਬੈਂਕਸ ਵੀ ਚਾਹੁੰਦੇ ਆ, ਰਾਈਟ, ਕਿ ਤੁਸੀਂ ਉਹਨਾਂ ਦੇ ਨਾਲ ਲੋਨਸ ਲਵੋ, ਤੁਸੀਂ ਵੱਡੇ ਲੋਨਸ ਲਵੋ, ਮੌਰਗੇਜਸ ਲਵੋ, ਬਿਕੋਜ਼ ਦੈਨ ਉਹਨਾਂ ਦਾ ਵੀ ਫਾਇਦਾ ਹੁੰਦਾ, ਉਹਨਾਂ ਨੂੰ ਵੀ ਲੌਂਗ ਟਰਮ ਲਈ ਕਸਟਮਰ ਮਿਲਦਾ ਹੈ, ਲੌਂਗ ਟਰਮ ਲਈ ਇੱਕ ਪੇਮੈਂਟ ਮਿਲਦੀ ਹੈ, ਰਾਈਟ? ਸੋ ਸਾਰੇ ਹੀ ਚਾਹੁੰਦੇ ਕਿ ਤੁਸੀਂ ਇਸ ਪਾਸੇ ਜਾਓ। ਸਿਰਫ ਕਿਸ ਕੰਡੀਸ਼ਨਸ ਵਿੱਚ ਤੁਸੀਂ ਜਾਂਦੇ ਹੋ, ਉਹ ਕਿੰਨੇ ਤੁਹਾਡੇ ਲਈ ਫਾਇਦੇਮੰਦ ਹੁੰਦੀਆਂ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਤੁਸੀਂ ਕਿਸ ਤਰ੍ਹਾਂ ਚੀਜ਼ਾਂ ਲੈਂਦੇ। ਆਫਕੋਰਸ ਅਸੀਂ ਹਮੇਸ਼ਾ ਰეკਮੈਂਡ ਕਰਦੇ ਹਾਂ ਐਕਸਪਰਟ ਐਡਵਾਈਸ ਲਵੋ, ਗਾਈਡੈਂਸ ਲਵੋ। ਇਟਸ ਨਾਟ ਇੰਨਾ ਵੀ ਸਿੰਪਲ ਨਹੀਂ ਹੈ ਕਿ ਬੰਦਾ ਆਪਣੇ ਆਪ ਕਰ ਸਕਦਾ, ਬਟ ਸਹੀ ਗਾਈਡੈਂਸ, ਸਹੀ ਐਡਵਾਈਸ ਦੇ ਨਾਲ ਜ਼ਰੂਰ ਇਹ ਚੀਜ਼ਾਂ ਹੋਰ ਈਜ਼ੀ ਹੋ ਜਾਂਦੀਆਂ। ਟਰਸਟਵਰਦੀ ਐਡਵਾਈਸ ਤੁਸੀਂ ਕਿਸੇ ਆਪਣੀ ਕਮਿਊਨਿਟੀ ਮੈਂਬਰ ਤੋਂ ਲੈਣੀ, ਜਿਸ ਤਰ੍ਹਾਂ ਹਰਮਨ ਸਿੰਘ ਜੀ ਇੱਥੇ ਨਿਊਯਾਰਕ ਦੀ ਕਮਿਊਨਿਟੀ ਨੂੰ ਸਰਵ ਕਰਦੇ ਆ, ਤੁਸੀਂ ਜ਼ਰੂਰ ਲੈ ਸਕਦੇ ਹੋ। ਅਗਰ ਤੁਸੀਂ ਸਾਡੇ ਤੋਂ ਕੋਈ ਸਵਾਲ ਪੁੱਛਣੇ, ਅਸੀਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਕਨੈਕਟ ਕਰਾਵਾਂਗੇ ਉਨ ਪ੍ਰੋਫੈਸ਼ਨਲਸ ਦੇ ਨਾਲ, ਭਾਵੇਂ ਤੁਸੀਂ ਕਿਸੇ ਵੀ ਸ਼ਹਿਰ ਜਾਂ ਸਟੇਟ ਦੇ ਵਿੱਚ ਰਹਿੰਦੇ ਹੋ, ਜੋ ਤੁਹਾਨੂੰ ਇਸ ਪਾਸੇ ਗਾਈਡ ਕਰ ਸਕਦੇ ਹੈ। ਹਮੇਸ਼ਾ ਜਸ ਪੰਜਾਬੀ ਦਾ ਇਹੀ ਮਿਸ਼ਨ ਰਿਹਾ ਹੈ ਕਿ ਇੱਕ ਬ੍ਰਿਜ ਦੀ ਤਰ੍ਹਾਂ ਤੁਹਾਨੂੰ ਉਹਨਾਂ ਦੇ ਨਾਲ ਕਨੈਕਟ ਕਰਾਉਣਾ, ਜੋ ਨਾ ਕਿ ਸਿਰਫ ਤੁਹਾਨੂੰ ਇੱਕ ਇੰਡੀਵਿਜੂਅਲ ਤੌਰ 'ਤੇ, ਬਟ ਸਾਡੀ ਪੂਰੀ ਕਮਿਊਨਿਟੀ ਨੂੰ ਹੋਰ ਅਪਲਿਫਟ, ਹੋਰ ਇੰਪਾਵਰ ਕਰ ਸਕਦੇ ਹੈ। ਸੋ ਇਸ ਚੀਜ਼ ਦੇ ਵਿੱਚ ਸਾਡੇ ਲਈ, ਸਾਡੇ ਗੈਸਟ ਲਈ ਇਸ ਮੁੱਦੇ ਨੂੰ ਲੈ ਕੇ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।